ਅੱਜ ਤਾਂ ਵੈਦਰ ਦੇਖ ਕੇ ਐਵੇਂ ਲੱਗ ਰਿਹਾ ਜਿਵੇਂ ਇੰਡੀਆ ਹੁੰਦੇ ਆ। ਜਦੋਂ ਠੰਡ ਸ਼ੁਰੂ ਜੀ ਹੁੰਦੀ ਆ, ਧੁੰਦ ਪੈਂਦੀ ਹੁੰਦੀ ਆ ਤੇ ਮਿੱਠੀ ਮਿੱਠੀ ਜੀ ਖੁਸ਼ਬੂ ਆਉਂਦੀ ਹੁੰਦੀ ਆ ਨਾ, ਉਵੇਂ ਦੀ ਫੀਲਿੰਗ ਆ ਰਹੀ ਆ। ਰਾਤ ਬੜਾ ਮੀਂਹ ਪੈ ਗਿਆ। ਮੀਂਹ ਪੈਣ ਤੋਂ ਬਾਅਦ ਆਲੂ ਦੀ ਗਰੋਥ ਇੱਕਦਮ ਵਧੀਆ ਲੱਗ ਰਹੀ ਹੈ। ਤੋਰੀਆਂ ਵੀ ਸੋਹਣੀਆਂ ਲੱਗ ਰਹੀਆਂ ਨੇ। ਖੀਰੇ ਆਪਣਾ ਗਰੋ ਕਰ ਰਹੇ ਆ ਵੀ ਖੀਰੇ ਆ, ਆ ਵੀ ਖੀਰੇ ਆ। ਮਿਰਚਾਂ ਇਹ ਵੀ ਮੈਂ ਸੇਮ ਟਾਈਮ 'ਤੇ ਲਾਈਆਂ ਸੀਗੀਆਂ ਅਤੇ ਮਟਰ ਤਾਂ ਡਨ ਹੋ ਚੁੱਕਿਆ ਸੀਜ਼ਨ ਲਈ। ਐਂਡ ਮਿਰਚਾਂ ਇਹ ਵੀ ਸੇਮ ਟਾਈਮ 'ਤੇ ਲਾਈਆਂ ਸੀ, ਬਟ ਦੇ ਆਰ ਗਰੋਇੰਗ ਫਾਸਟ। ਆਈ ਡੋਂਟ ਨੋ ਵਾਈ, ਬਿਕਾਜ਼ ਆਈ ਜਸਟ ਪੁੱਟ ਆਈ ਥਿੰਕ ਸੋ ਸਮ water with some nutrients, so I don't know. And puਦੀਨਾ but ਥੋੜ੍ਹੀ weeds ਹੋ ਰਹੇ ਆ, and tomato plants, these are good going. I love gardening, but this year like it was not that good, but it's good.